ਹਾਂਜੀ ਸਰ, ਅੱਜ ਦੀ ਮੀਟਿੰਗ ਜਿਹੜੀ ਤੁਸੀਂ ਕੋਟ ਰੋਡ ਬਠਿੰਡਾ 'ਚ ਰੱਖੀ ਹੈ, ਇਹਦੇ ਬਾਰੇ ਕੀ ਕਹੋਗੇ? ਅਸੀਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਮੋਬਾਈਲਾਂ ਮੂਬਾਈਲਾਂ ਦੁਕਾਨਾਂ ਦੀ ਕੋਈ ਲੋੜ ਨਹੀਂ ਹੈਗੀ, ਮੈਂ ਖੋਲ ਰੱਖੀਆਂ। ਜਿਹੜਾ ਹੁਣ ਕਰਿਆਨਾ ਕਰੂਨਾ ਬੰਦਾ ਘੰਟੇ ਤੋਂ ਘੰਟੇ 'ਚ ਲੈ ਆਉਂਦਾ, ਉਹਨਾਂ ਨੂੰ ਸਾਰਾ ਦਿਨ ਖੋਲ੍ਹਣ ਦੀ ਕੋਈ ਲੋੜ ਨਹੀਂ ਹੈਗੀ। ਬੱਸਾਂ 'ਤੇ ਤਾਂ ਜ਼ਿਆਦਾ ਚੱਲੀ ਜਾਂਦੀਆਂ, ਅਤੇ ਉਹਦੇ ਨਾਲੋਂ ਮਾੜੀ ਮੋਟੀ ਦੁਕਾਨਦਾਰਾਂ ਨੂੰ ਦੂਜਿਆਂ ਨੂੰ ਰਿਆਇਤ ਦਿੱਤੀ ਜਾਵੇ, 9 ਤੋਂ 2 ਖੋਲ੍ਹ ਲੈਣ, ਉਹ ਜਿੱਥੇ ਲੋਕਾਂ ਨੂੰ ਰਿਆਇਤ ਉੱਥੇ ਉਹਨੂੰ ਮਿਲ ਜੀ। ਉਹ ਕਿਹੜਾ ਕਰੋਨਾ ਰੁਕ ਹੋਇਆ, ਮੰਡੀ 'ਚ ਹਜ਼ਾਰਾਂ ਬੰਦੇ ਤੁਰੇ ਫਿਰਦੇ ਆ, ਉਹ ਵੀ ਤੁਰੇ ਫਿਰਦੇ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਦੁਕਾਨਦਾਰਾਂ ਨੂੰ 9 ਤੋਂ 2 ਦਾ ਟਾਈਮ ਦਿੱਤਾ ਜਾਵੇ, ਜਿਹੜੇ ਕਰਿਆਨੇ ਵਾਲੇ ਰੇਹੜੀ ਵਾਲਿਆਂ ਨੂੰ 2-3 ਘੰਟੇ ਦਾ ਵੱਧ ਟਾਈਮ ਦਿੱਤਾ ਜਾਵੇ, ਤਾਂ ਜੀ 2 ਵਜੇ ਨੂੰ ਪੂਰਾ ਲੋਕਡਾਊਨ ਲੱਗ ਜਾਵੇ। ਸਾਡੇ ਨਾਲ ਬਠਿੰਡਾ ਤੋਂ ਕੋਟ ਰੋਡ ਤੋਂ ਦੇਵੀ ਦਿਆਲ ਜੀ ਜੁੜੇ ਹੋਏ ਨੇ, ਜੋ ਕਿ ਦੁਕਾਨਾਂ ਦੇ ਪ੍ਰਧਾਨ ਨੇ, ਇਹਨਾਂ ਦੀ ਵੀ ਆਪਾਂ ਰਾਇ ਲੈਂਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਮਾਰਕੀਟ ਬੰਦ ਗਈ ਹੈ, ਠੀਕ ਹੈ ਜੀ, ਇਹ ਮਾਰਕੀਟ ਨੂੰ ਕੁਝ ਰਿਆਇਤ ਦਿੱਤੀ ਜਾਵੇ ਅਤੇ ਖੋਲ੍ਹੀ ਜਾਵੇ ਮਾਰਕੀਟ, ਇਹ ਠੀਕ ਹੈ, ਕੋਈ ਟਾਈਮ ਦਿੱਤਾ ਜਾਵੇ, 2 ਦਿਨ ਦਿੱਤੇ ਜਾਣੇ ਆ, 3 ਦਿਨ ਦਿੱਤੇ ਜਾਣ, ਜਾਂ ਸਵੇਰੇ ਮਤਲਬ 9 ਵਜੇ ਤੋਂ ਲੈ ਕੇ 2 ਵਜੇ ਤੱਕ ਖੋਲ੍ਹੀ ਜਾਵੇ, ਠੀਕ ਹੈ। ਸਾਰੀਆਂ ਦੁਕਾਨਾਂ ਖੁੱਲ੍ਹਣ, ਇਹ ਇੱਥੇ ਕੋਈ ਉਹ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ 60-60 ਹਜ਼ਾਰ ਰੁਪਏ ਦੁਕਾਨ ਦਾ ਕਿਰਾਇਆ ਇੱਕ ਦਾ, ਬੰਦਾ ਮਰੀ ਜਾਂਦਾ ਦੁਕਾਨਦਾਰ, 60-60 ਹਜ਼ਾਰ ਰੁਪਏ ਦੁਕਾਨ ਦਾ ਕਿਰਾਇਆ, ਮੁਲਾਜ਼ਮਾਂ ਦੀ ਤਨਖਾਹ ਪਈ ਜਾਂਦੀ ਹੈ, ਠੀਕ ਹੈ, ਮੁਲਾਜ਼ਮ ਅੱਡ ਪਿੱਟੀ ਜਾਂਦੇ, ਸਾਨੂੰ ਤਨਖਾਹ ਦਿਓ, 1 ਤਰੀਕੇ ਤਨਖਾਹ ਦਿਓ, ਪਹਿਲਾਂ ਦੁਕਾਨਾਂ ਬੰਦ ਪਈਆਂ, ਤਨਖਾਹ ਕਿੱਥੋਂ ਦੇ, ਉਹ ਕਿਰਾਇਆ ਮੰਗੀ ਜਾਂਦੇ ਮਕਾਨ ਮਾਲਕ, ਵੀ ਇਹ ਸਭ ਨੂੰ ਦਿੱਕਤ ਹੈ, ਇਹਦੇ ਕਰਕੇ ਸਾਨੂੰ ਟਾਈਮ ਦਿੱਤਾ ਜਾਵੇ, ਥੋੜ੍ਹਾ ਮੋਟਾ ਵੀ ਉਹਨਾਂ ਨੂੰ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਜਾਵੇ। ਗਰੀਬ ਆਦਮੀ ਭੁੱਖਾ ਮਰਦਾ, ਇਹ ਹੱਲ ਨਹੀਂ ਹੁੰਦਾ ਨਾ ਜੀ, ਇਹਨੂੰ ਮਤਲਬ ਬੰਦ ਕਰਕੇ ਹੱਲ ਨਹੀਂ ਹੁੰਦਾ, ਅਤੇ ਫਿਰ ਇੰਨਾ ਇਕੱਠ ਹੋਇਆ ਪਿਆ ਸਾਰੇ ਥਾਵਾਂ 'ਤੇ, ਉਹ ਇਕੱਠ ਨੂੰ ਉਸ ਨੂੰ ਰੋਕਦੇ ਨਹੀਂ, ਅਤੇ ਦੁਕਾਨਦਾਰਾਂ ਦਾ ਉਹ ਹੁੰਦਾ। ਟਾਈਮ ਪਾਸਲਾ ਜੀ, ਮੇਰੀ ਬੂਟਾਂ ਦੀ ਦੁਕਾਨ ਹੈ, ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਸਾਨੂੰ ਸਾਰੇ ਦੁਕਾਨਦਾਰਾਂ ਨੂੰ 2 ਵਜੇ ਤੱਕ ਦਾ ਟਾਈਮ ਦਿੱਤਾ ਜਾਵੇ, ਤਾਂ ਕਿ ਸਭ ਹਰ ਇੱਕ ਦੁਕਾਨਦਾਰ ਨੂੰ ਖਰਚੇ ਪੈਂਦੇ ਆ, ਹਰ ਇੱਕ ਦੇ ਮੁਲਾਜ਼ਮ ਹੈ, ਹਰ ਇੱਕ ਦੀ ਰੋਜ਼ੀ ਰੋਟੀ ਦਾ ਸਵਾਲ ਹੈ। ਇਸ ਕਰਕੇ ਇਹ ਨਾ ਹੋਵੇ ਵੀ ਮਤਲਬ ਸਾਰੇ ਹੀ ਸਿਸਟਮ ਅਪਸੈਟ ਹੋ ਜਾਵੇ, ਕਰੋਨਾ ਤਾਂ ਹਜੇ ਦੇਖੋ ਹੌਲੀ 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 ਇਹ ਬਿਮਾਰੀ ਵੀ ਜੜ ਜਾਊਗੀ, ਹੌਲੀ ਹੌਲੀ ਇਸਦਾ ਹੱਲ ਹੋਊਗਾ, ਇੱਕਦਮ ਬਾਜ਼ਾਰ ਬੰਦ ਕਰਨ ਨਾਲ ਕੋਈ ਹੱਲ ਨਹੀਂ ਹੁੰਦਾ। ਅਸੀਂ ਸਰਕਾਰ ਤੋਂ ਫਿਰ ਅਪੀਲ ਕਰਦੇ ਹਾਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਕਿ ਸਾਨੂੰ ਵੀ ਟਾਈਮ ਦਿੱਤਾ ਜਾਵੇ, ਘੱਟੋ ਘੱਟ 2 ਵਜੇ ਤੱਕ ਦਾ ਟਾਈਮ ਦਿੱਤਾ ਜਾਵੇ, ਸਾਰੀਆਂ ਦੁਕਾਨਦਾਰਾਂ ਖੋਲ੍ਹਣ, ਸਾਰੇ ਦੁਕਾਨਦਾਰੀ ਦੁਕਾਨਾਂ ਖੋਲ੍ਹਣ, ਤਾਂ ਕਿ ਜੇ ਵੀ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੈ ਇੱਕੋ ਟਾਈਮ ਆ ਕੇ ਲੈ ਸਕਦਾ, ਠੀਕ ਹੈ ਨਾ। ਤੁਹਾਨੂੰ ਸੋ ਤੁਸੀਂ ਬਠਿੰਡਾ ਤੋਂ ਦੇਖਿਆ ਕੋਟ ਰੋਡ ਦੀਆਂ ਤਸਵੀਰਾਂ, ਜਿੱਥੇ ਕਿ ਦੁਕਾਨਦਾਰਾਂ ਨੇ ਅੱਜ ਮੀਟਿੰਗ ਰੱਖੀ ਹੈ ਕਿ ਦੁਕਾਨਾਂ ਦਾ ਟਾਈਮ ਸਾਨੂੰ ਵੱਧ ਤੋਂ ਵੱਧ ਲਵਾਇਆ ਜਾਵੇ, ਘੱਟੋ ਘੱਟ ਸਾਰੀਆਂ ਦੁਕਾਨਾਂ 2 ਵਜੇ ਤੱਕ ਦਾ ਖੁੱਲ੍ਹਣ ਦਾ ਟਾਈਮ ਦਿੱਤਾ ਜਾਵੇ, ਜਿਵੇਂ ਬੂਟਾਂ ਦੀ, ਮੋਬਾਈਲਾਂ ਦੀਆਂ, ਕੱਪੜੇ ਦੀਆਂ ਦੁਕਾਨਾਂ ਵੀ ਸਾਨੂੰ 2 ਵਜੇ ਦਾ ਟਾਈਮ ਦਿੱਤਾ ਜਾਵੇ। ਬਠਿੰਡਾ ਤੋਂ ਦੀਪਕ ਕੁਮਾਰ ਦੀ ਰਿਪੋਰਟ।